अज हाई कोर्टां इस जिहड़ी हैगी है प्रेस कॉन्फ्रेंस नूं लाइव वेख रही है, सरकार लाइव वेख रही है, ईवन सेंटर सरकार लाइव वेख रही, क्योंकि जिहड़े खुलासे होने हैं बड़े बड़े वड्डियां दी कुर्सियां हिलणियां है। इस तों वड्डा एक्सपोजर अज तक मेरे कोलों तां नहीं होया, ते उम्मीद नहीं करदा कि शायद कहां तों वी होऊगा। जिहड़े नाम इन्हां ने लए सीगे कुछ भी सेंटर सरकार दे वड्डे वड्डे अफसरां दे, उन्हां दे विच्चों इक अफसर दा भी नाम आऊगा। उस तों पहलां आपां शुरुआत करदे हां कि मैं इस चीज़ की अज लोड़ क्यों पई। असी 18 दिसंबर नूं एक सिख सभा जिहड़े हैगी है गुरद्वारा साहब एक अनाउंसमेंट की सी ड्रग के लिफाफे बारे भी पिछले 5 सालों तो जिहड़े ये सील पे है। कुछ करैक्शन करदे हां, मैं प्रदीप जी ने कुछ फिगर्स कहियां सी उन्हें मैं थोड़ा जिहा करैक्ट करदे हां। NCB ने जिहड़ी फिगर दित्ती है वो 40,000 करोड़ रुपए के ड्रग व्यापार की है, ना कि 20,000 की। तो 13 तो जिहड़ी ये रिट है ये पेंडिंग है, नमकिरन सिंह होरां ने पाई सी PIL, इहदे ते जिहड़ी कार्रवाई स्टार्ट हुई सी वह हुई मेनली 17 तो, जदों सरकार चेंज हुई। सरकार चेंज होने तो बाद STF का चीफ जिहड़ा हैगा इत्थे हरप्रीत सिंह सिद्धू नूं लगा बैठे, मैं ये नहीं कहना कि लाया, लगा बैठे। दो चीज़ां पैरलर चल दी हैं, सुरेश अरोड़ा जिहड़े हैगे है सैनी साहब जदों बदल जाते हैं बेअदबियां दे कांड दे विच, तां उदों सुरेश अरोड़ा नूं लाया जांदा है DGP जिहड़ा हैगा पंजाब दा, जिहड़ा कि 19 तक रहा। उस तों बाद 2 साल पहलां अकालियां दी सरकार विच, फिर 2 साल तकरीबन कांग्रेस की सरकार में। खेड देखो तुसीं किड्डी वड्डी है, कित्थे सारी गेम चलती, सारी डिटेल देऊंगा अज मैं तुहानूं, क्योंकि शायद दोबारा इहो जिहा चीज़ां का मौका नहीं मिलता। तो जदों STF ने जिहड़े हरप्रीत सिंह सिद्धू है इन्हां ने ड्रग दे उत्ते अपना काम शुरू किया, तो उहदे विच पहले ही जिहड़ा झटके दे विच जदों इंद्रजीत इंस्पैक्टर नूं फड़िया गया, जिहड़ा हुण भी जेल में है, अज तक एक इंस्पैक्टर जेल च गया ड्रग में, होर कोई नथिंग, बाकी सारी की सारी चेन मौजां करती है। अज जी तो DGP लगे, SSP लगे हुए, एक इंस्पैक्टर है जिहड़ा मैं अज कहना कि अज दे इंकशाफ तो बाद मैनू उम्मीद है कि उन्होंने खतरा होगा, उन्होंने जेल में मारन की कोशिश की जाऊगी, क्योंकि उन्होंने दबाया तो गया, जबान तो उसकी बंद कर दी गई थी, पर जी आवाज़ में असी अज बाहर कढ रहे हैं, ये जे दोबारा उस बंदे बाहर कढ के लिया गया या मतलब उन्होंने कितने पब्लिक के लैके आने जे इन्हें कोई जरूरत हैगी तो दसूगा कि की कुछ कौन कौन अफसर करते रहे हैं। तो उन्होंने जिंदा इन्होंने इस करके रखा हुआ सी भी चलो वो चुप सीगा, पर असी उसकी आवाज़ अच्छ बन रहे हैं। तो स्टार्ट गल हुंदी है उस तो जो ये केस जिहड़ा हुंदा खुल जाता, इंद्रजीत नूं फड़ लिया जाता है, इंद्रजीत तो बाद फिर राजजीत होरां दा SSP का नाम आता, फिर अगे चेन खुलती है जदों, तो उस तो बाद जिहड़ा एक होर जिहड़ी चेन सामने नहीं आई हुई, अज मैं उसका नाम नहीं लूँगा क्योंकि फिर खलारा बहुत बड़ा होर हो जाना। आपां पहलां इसे ते गल कर लईए, उस चीज़ नूं संभालिया गया DGP जिहड़ा है सुरेश अरोड़े वल्लों, प्रैशर पाया गया कैप्टन अमरिंदर ते, अज दी जिहड़ी कंक्लूजन दे विच सब तो वड्डा दोषी कैप्टन अमरिंदर सिंह ने सिद्ध होना, क्योंकि अफसर तां इवें करदे दस के हटे, इन्हां दे अफसरां दे रोल की हुंदे आ, अफसरां ने ही इस तरीके नाल लुट्टिया होया। तो सुरेश अरोड़े दे कहण ते प्रैशर पाया गया, एक ग्रुप नूं तां बचा लिया गया, उन्हों में मैनशन नहीं किया गया, उस तो कुछ इनफॉर्मेशन इकट्ठी करके फिर हरप्रीत सिंह सिद्धू जिहड़े हैगे आ जो पिछे नहीं हटे भी जो मैं कर हट चुकया इदों मैं पिछे नहीं हटना, फिर उस तों बाद फिर खेडां स्टार्ट हो गईआं। फिर राजीव सिंह जिहड़ा हैगा इन्हां ने सलाह दी, अफसर ने हुक्म दिता सलाहकारी हुंदी अफसर दी, तू हुण हाई कोर्ट चल। हाई कोर्ट जिहड़ी हैगी है पहलां ही इन्हां दे नैक्सस दे विच शुरू तो ही रही है, पर एक्सपोज हुण होई है, उन्हें जाके हाई कोर्ट में रिट कर दी कि जिहड़ा हरप्रीत सिंह सिद्धू जिहड़ा हैगा मेरे नाल तां नजायज़ धक्का कर रहा है, ये मेरा जिहड़ा अफसर बदलिया जाए, इनकुआरी बदली जाए जां कुछ होर किया जाए। उदों उत्थे जस्टिस सीगे सूर्यकांत जिहड़े कि अज सुप्रीम कोर्ट के जज हैगे है, तो किड्डी वधिया खेड स्टार्ट हुंदी है, तुहानूं सुना सुन के हैरानी होगी कि सूर्यकांत ने एक सिट बना दित्ती उहदी एप्लीकेशन ते राजी दी ते। पहलां वी सीओ मोटो दे केस चल रहा सी, कुछ होर रीज़न सी उहदे विच इहनूं वी ऐड करके जिहड़ी इहनूं सिट बना दित्ती गई, सिद्धार्थ चट्टोपाध्याय नूं इहदा बना दित्ता गया चेयरमैन, कुमर विजय प्रताप जिहड़ा अज कल बहुत वड्डा लीडर बन के इमानदार होण दे दावे करदा, उहदे बारे मैं सच दसदा वी उह की हैगा, ते इक डॉक्टर प्रबोध कुमार जिहड़े हैगे, 3 अफसरां दी जिहड़ी हैगी है बना दी गई सिट भी ये ड्रग केस में जरा तुम मोनीटर करो हाई कोर्ट के वालों, पुलिस वालों नहीं हाई कोर्ट वालों, हालांकि पता ही सीगा मोनीटर का पिछले कौन करवा रहा है। तो उदों सूर्यकांत होरां नूं भी कोई इंट्रस्ट वखरे होणगे, तो जिहड़ी हैगी है सिट बन गई, सिट बन के तफ्तीश शुरू हो गई। जदों तफ्तीश शुरू हुंदी है तो जदों 3 रिपोर्टां पहलां आउंदियां जिहदे विच कुमर विजय प्रताप ते जिहड़े हैगे है डॉक्टर प्रबोध कुमार साइन करदे है 3 रिपोर्टां दे 4 दे विचों, चौथी ते तां इहनां दी हिम्मत नहीं पई, चौथी ते उह नाम आ गए जिहड़े मैं हुण इहदे बाद दसूंगा। तो जदों उत्थों तक चलियां गल्लां पता लगन लग्या, सूर्यकांत होरां ते भी प्रैशर पैण लग गए, DGP रोड़े दा प्रैशर पिया कैप्टन अमरिंदर सिंह ते, कैप्टन अमरिंदर सिंह ने मिहनत की जां वाह मरोड़ी सूर्यकांत की, फिर सूर्यकांत होरां दे तेवर बदल गए, फिर उसे
जिहड़े हैगे है चट्टोपाध्याय उन्होंने उपर एक चीफ खालसा दवान वाले के जिहड़े एक कांड होया सी सबनों पता है चढ़े ने जिहड़े मतलब जिहड़े लड़के ने गोली मार के अपने आपणी आत्महत्या कर ली सी ਉਹ ਕਿਹੜਾ ਕੇਸ ਹੈ ਉਹਦੇ ਵਿੱਚ ਇਨਵੋਲਵ ਕਰਨ ਦੀ ਕੋਸ਼ਿਸ਼ ਕੀਤੀ ਗਈ ਸਿਧਾਰਥ ਚੱਟੋਪਾਧਿਆ ਨੂੰ ਵੀ ਇਹ ਜਿਹੜਾ ਇਨਕੁਆਇਰੀ ਜਿਹੜੀ ਹੈਗੀ ਇਹਨੂੰ ਮਤਲਬ ਦਬਾਇਆ ਜਾ ਸਕੇ ਉਸ ਫਿਰ ਉਹ ਟਾਈਮ ਫਿਰ ਉਹ ਸਿਧਾਰਥ ਚੱਟੋਪਾਧਿਆ ਨੇ ਇੱਕ ਰਿਟ ਪਾਈ ਵੀ ਮੇਰੇ ਖਿਲਾਫ਼ ਜਿਹੜੀ ਇਹ ਸਾਜਿਸ਼ ਰਚੀ ਜਾ ਰਹੀ ਹੈ ਇਸੇ ਸੂਰਿਆਕਾਂਤ ਨੇ ਉਸ ਜਿਹੜੀ ਹੈਗੀ ਹੈ ਉਹਨੂੰ ਸਟੇ ਕੀਤਾ ਅਤੇ ਉਦੋਂ ਤੱਕ ਕਿਉਂਕਿ ਫਿਰ ਜਾਦੂ ਚੱਲ ਗਿਆ ਸੀ ਸਰਕਾਰ ਦਾ ਫਿਰ ਇਹਨਾਂ ਨੂੰ ਕਾਹਲੀ ਪੈ ਗਈ ਫਿਰ ਇਹਨਾਂ ਨੇ ਉਹਨਾਂ ਨੂੰ ਪ੍ਰੈਸ਼ਰ ਪਾਉਣਾ ਸ਼ੁਰੂ ਕੀਤਾ ਚੱਟੋਪਾਧਿਆ ਨੂੰ ਵੀ ਆਪਣੀ ਰਿਪੋਰਟ ਜਲਦੀ ਦਿੱਤੀ ਜਾਵੇ ਇਹ ਕੋਈ ਪੰਜਵੇਂ ਕੁ ਮਹੀਨੇ ਦੀਆਂ ਗੱਲਾਂ ਇਹ ਸਾਰੇ ਆਰਡਰ ਜਿਹੜੇ ਹੈਗੇ ਸਾਰੇ ਅਸੀਂ ਪੜ੍ਹੇ ਹੋਏ ਆ ਵੀ ਇਹਨੂੰ ਜਲਦੀ ਨਿਬੇੜੋ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਸੈਕਿੰਡ ਰਿਪੋਰਟ ਆਈ ਫਿਰ ਥਰਡ ਰਿਪੋਰਟ ਆਈ ਲਾਸਟ 'ਤੇ ਆ ਕੇ ਤਾਂ ਇਹਨਾਂ ਨੇ ਉਹਨਾਂ ਨੂੰ ਦਬਕੇ ਹੀ ਮਾਰਿਆ ਵੀ ਤੁਸੀਂ ਇਹਨੂੰ ਲੰਬਾ ਹੋਰ ਨਹੀਂ ਲਿਜਾ ਸਕਦੇ ਸਾਨੂੰ ਮਤਲਬ ਇਹਦੀ ਬਹੁਤ ਜਲਦੀ ਤੁਸੀਂ ਜਲਦੀ ਤੋਂ ਜਲਦੀ ਇਹਨੂੰ ਕੰਕਲੂਡ ਕਰੋ ਤਾਂ ਉਸ ਟਾਈਮ ਫਿਰ ਉਹ ਜਿਹੜੀ ਲਾਸਟ ਸੀਗੀ ਰਿਪੋਰਟ ਜਿਹਦੇ ਪਿੱਛੇ ਹੁਣ ਸਭ ਤੋਂ ਵੱਡਾ ਪ੍ਰੋਬਲਮ ਆਈ ਹੋਈ ਤਾਂ ਜਿਹਦੇ ਬਾਰੇ ਅੱਜ ਆਪਾਂ ਗੱਲ ਕਰਨੀ ਹੈ ਜਦੋਂ ਉਹ ਨਾਮ ਲਿਖ ਕੇ ਲੈ ਕੇ ਉਹਨਾਂ ਨੇ ਸਬਮਿਟ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਨਾਲ ਦੇ ਮੈਂਬਰ ਸੀ ਕੁੰਵਰ ਵਿਜੇ ਪ੍ਰਤਾਪ ਅਤੇ ਪ੍ਰਮੋਦ ਕੁਮਾਰ ਇਹਨਾਂ ਨੇ ਉੱਥੇ ਸੈਨ ਕਰਨ ਤੋਂ ਇਨਕਾਰ ਕੀਤਾ ਕਿਉਂਕਿ ਨਾਮ ਜਿਹੜੇ ਸੀਗੇ ਉਹ ਐਡੇ ਕੁ ਵੱਡੇ ਸੀ ਅਤੇ ਮਾਲਕਾਂ ਦੇ ਸੀਗੇ ਅਤੇ ਫਿਰ ਇਹਨਾਂ ਦੀ ਕਿਵੇਂ ਹਿੰਮਤ ਪੈ ਸਕਦੀ ਹੈ ਇਹ ਅੱਜ ਬਣੇ ਫਿਰਦੇ ਆ ਪਹਿਲਾਂ ਬਹੁਤ ਸੈਕਰੀਫਾਈਸ ਕਰਕੇ ਆਏ ਆਈ ਜੀ ਸ਼ਿਪ ਛੱਡ ਕੇ ਆਪਣੇ ਆਪ ਨੂੰ ਬਹੁਤ ਵੱਡਾ ਸ਼ਹੀਦ ਬਣਨ ਦੀ ਕੋਸ਼ਿਸ਼ ਕੀਤੀ ਫਿਰ ਲੋਕਾਂ ਨੇ MLA ਬਣਾ ਦਿੱਤਾ ਅਤੇ ਅੱਜ ਸਾਲ ਦੇ ਨੇੜੇ ਹੋਣ ਲੱਗਿਆ ਇਸ ਬੰਦੇ ਦੀ ਪ੍ਰਾਪਤੀ ਵੇਖ ਲਓ ਕੀ ਹੈਗੀ ਹੈ ਅਤੇ ਕੀ ਕਰਦਾ ਫਿਰਦਾ ਕੀ ਇਹਨੇ ਅੱਜ ਤੱਕ ਮਤਲਬ ਸਰਕਾਰ ਦੇ ਖਿਲਾਫ਼ ਬੋਲਿਆ ਜੋ ਹਾਲਾਤ ਹੁਣ ਬਣੇ ਹੋਏ ਆ ਉਹ ਇੱਕ ਅਲੱਗ ਪਾਰਟ ਹੈ ਮੈਂ ਪਹਿਲਾਂ ਇੱਥੇ ਆਵਾਂ ਇਹਨਾਂ ਨੇ ਸਹਿਣ ਨਹੀਂ ਕੀਤੀ ਇਹਨਾਂ ਦੀ ਕਾਇਰਤਾ ਵੇਖੋ ਇਹਦੀ ਬੁਝਦਲੀ ਵੇਖੋ ਠੀਕ ਹੈ ਜਿਹੜੇ ਆਪਣੇ ਆਪ ਨੂੰ ਕਲੇਮ ਕਰਦੇ ਕਿ ਅਸੀਂ ਬਹੁਤ ਵੱਡੇ ਹੈਗੇ ਹਾਂ ਇਹਨਾਂ ਨਾਲ ਤਾਂ ਸਹਿਣ ਨਹੀਂ ਕੀਤੇ ਉਹ ਇਕੱਲੇ ਸਾਈਨਾਂ ਨਾਲ ਜਿਹੜੀ ਹੈਗੀ ਰਿਪੋਰਟ ਸਬਮਿਟ ਜਿਹੜੀ ਹੈਗੀ ਹੈ ਉਹ ਹੋ ਗਈ ਉਹਦੇ ਵਿੱਚ ਜਦੋਂ ਨਾਮ ਆ ਗਏ ਤਾਂ ਫਿਰ ਉਹਨਾਂ ਦੇ ਤਾਂ ਜਿਹੜੀ ਜਿਹੜੇ ਸੂਰਿਆਕਾਂਤ ਸੀ ਉਹਨਾਂ ਦੀ ਤਾਂ ਲਾਟਰੀ ਲੱਗ ਗਈ ਕਿਉਂਕਿ ਰਿਪੋਰਟ ਉਹਨਾਂ ਕੋਲ ਆ ਗਈ ਹੁਣ ਉਹਨਾਂ ਨੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਨੀ ਸੀ ਫਿਰ ਗੇਮ ਸ਼ੁਰੂ ਹੁੰਦੀ ਹੈ ਸੂਰਿਆਕਾਂਤ ਹੋਰਾਂ ਦੀ ਕੀ ਹਾਲਾਤ ਹੋਏ ਉਸ ਤੋਂ ਬਾਅਦ ਦੋ ਜਾਂ ਤਿੰਨ ਡੇਟਾਂ ਉਹਨਾਂ ਕੋਲ ਪਈਆਂ ਜਿਹੜਾ ਜਲਦੀ ਕਰ ਰਿਹਾ ਸੀ ਕਿ ਜਲਦੀ ਤੋਂ ਜਲਦੀ ਜਿਹੜੀ ਹੈਗੀ ਹੈ ਰਿਪੋਰਟ ਜਿਹੜੀ ਮੇਰੇ ਪੇਸ਼ ਕੀਤੀ ਜਾਵੇ ਚੱਟੋਪਾਧਿਆ ਨੂੰ ਉਹਨੇ ਉਹ ਦੋ ਰਿਪੋਰਟਾਂ ਡੇਟਾਂ 'ਤੇ ਰਿਪੋਰਟਾਂ ਨਹੀਂ ਖੋਲੀਆਂ ਉਹਦੇ ਵਿੱਚ ਗੇਮ ਕੀ ਚੱਲੀ ਗੇਮ ਸਰਕਾਰ ਦੇ ਨਾਲ ਸੌਦੇਬਾਜ਼ੀ ਚੱਲ ਰਹੀ ਸੀ ਆਊਟ ਆਫ ਟਰਨ ਅਕਤੂਬਰ ਦੀ 5 ਤਰੀਕ ਨੂੰ ਉਹਨੂੰ ਚੀਫ ਜਸਟਿਸ ਬਣਾਇਆ ਗਿਆ ਇੱਥੋਂ ਉਸ ਏਵਜ ਦੇ ਵਿੱਚ ਵੀ ਤੂੰ ਚੁੱਪ ਕਰ ਇਹਨੂੰ ਬੰਦ ਰਹਿਣ ਦੇ ਅਤੇ ਉਹਨੂੰ ਚੀਫ ਜਸਟਿਸ ਇਹ ਉਹਦਾ ਕੋਈ ਵਾਰੀ ਨਹੀਂ ਸੀ ਕੁਛ ਨਹੀਂ ਸੀ ਚੀਫ ਜਸਟਿਸ ਬਣਾ ਕੇ ਇਹਨੂੰ ਇੱਥੋਂ ਪੰਜਾਬ ਸਟੇਟ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਅਤੇ ਰਿਪੋਰਟਾਂ ਜਿਹੜੀਆਂ ਹੈਗੀਆਂ ਰੋਲਣ ਵਾਸਤੇ ਅੱਗੇ ਛੱਡ ਦਿੱਤੀਆਂ ਗਈਆਂ ਇਹ ਮੈਂ ਸੂਰਿਆਕਾਂਤ ਦੀ ਗੱਲ ਕਰ ਰਿਹਾ ਕਿ ਉਸਨੇ ਕਿਵੇਂ ਇੱਕ ਵੱਡੀ ਖੇਡ ਖੇਡ ਕੇ ਔਰ ਸਿਰਫ 7 ਮਹੀਨੇ ਚੀਫ ਜਸਟਿਸ ਰਹਿ ਕੇ ਉਹ ਹਿਮਾਚਲ ਦਾ 7 ਮਹੀਨਿਆਂ ਬਾਅਦ ਸੁਪਰੀਮ ਕੋਰਟ ਵਾਸਤੇ ਐਲੀਵੇਸ਼ਨ ਉਹਦੀ ਹੋ ਗਈ ਸੁਪਰੀਮ ਕੋਰਟ ਦਾ ਜੱਜ ਬਣਿਆ ਅੱਜ ਵੀ ਉਹ ਉਸ ਚੀਜ਼ ਨੂੰ ਭੋਗ ਰਿਹਾ ਸਭ ਤੋਂ ਵੱਡਾ ਜਿਹੜਾ ਧੋਖਾਦੇਹੀ ਵੀ ਜਿਹੜੀ ਸਭ ਤੋਂ ਵੱਡਾ ਪਿੱਠ ਛੁਰਾ ਜਿਹੜਾ ਆਪਾਂ ਗਿਣਦੇ ਮਜੀਠੀ ਤੋਂ ਸਟਾਰਟ ਹੁੰਦਾ ਸੀ ਮਜੀਠੀ ਹੋਰਾਂ ਦੇ ਰੋਲ ਤਾਂ ਹੁਣ ਛੋਟੇ ਹੁੰਦੇ ਜਾਂਦੇ ਆ ਹੁਣ ਤਾਂ ਹੋਰ ਹੀ ਲੋਕ ਵੱਡੇ ਹੋ ਕੇ ਵਿੱਚ ਆਈ ਜਾਂਦੇ ਆ ਤਾਂ ਉਹ ਸਭ ਤੋਂ ਵੱਡਾ ਜਿਹੜਾ ਇਹ ਸੂਰਿਆਕਾਂਤ ਜਿਹੜਾ ਅੱਜ ਵੀ ਹੁਣ ਮਜੀਠੀਏ ਦੀ ਜਿਹੜੀ ਜਮਾਤ ਹੈਗੀ ਸੀਗੀ ਜਿਹੜਾ ਜਿਹਨੂੰ ਚੈਲੰਜ ਕੀਤਾ ਸਰਕਾਰ ਨੇ ਐਵੇਂ ਡਰਾਮੇਬਾਜ਼ੀ ਕਰਕੇ ਨਹੀਂ ਤਾਂ ਜੇ ਕੈਂਸਲ ਕਰਵਾਉਣੀ ਹੁੰਦੀ ਤਾਂ ਇੱਥੇ ਕਰਵਾਈ ਜਾ ਸਕਦੀ ਸੀਗੀ ਤਾਂ ਉਹ ਉੱਥੇ ਜਦੋਂ ਕੇਸ ਉਹ ਲੱਗਿਆ ਉਹ ਕੇਸ ਲੱਗ ਗਿਆ ਜਾ ਕੇ ਸੂਰਿਆਕਾਂਤ ਦੇ ਫਿਰ ਉਹ ਹੁਣ ਹੀ ਕੋਈ ਸ਼ਰਮ ਕਰ ਲੈਂਦਾ ਥੋੜ੍ਹੀ ਬਹੁਤ ਤੈਨੂੰ ਤਾਂ ਸਾਰਾ ਕੁਛ ਪਤਾ ਸੀ ਤੇਰੇ ਤੱਥਾਂ ਸਾਰਾ ਕੁਛ ਸੀਗਾ ਤੈਨੂੰ ਤਾਂ ਰਿਪੋਰਟਾਂ ਬਾਰੇ ਵੀ ਪਤਾ ਮੈਂ ਗੱਲ ਭੁੱਲ ਗਿਆ ਕਰਨੀ ਕਿ ਇਹਨੇ ਉਹ ਰਿਪੋਰਟਾਂ ਸਾਰੀਆਂ ਪੜ੍ਹੀਆਂ ਹੋਈਆਂ ਅੱਗੇ ਵੀ ਇੱਕ ਗੱਲਬਾਤ 'ਚ ਕਿਹਾ ਸੀਗਾ ਜਦੋਂ ਰਿਪੋਰਟਾਂ ਇਹਦੇ ਪੁੱਟਅਪ ਹੋਈਆਂ ਰਿਪੋਰਟਾਂ ਨੂੰ ਓਪਨ ਕੀਤਾ ਗਿਆ ਪੜ੍ਹਿਆ ਗਿਆ ਉਹਦੇ 'ਤੇ ਡਾਇਰੈਕਸ਼ਨ ਦਿੱਤੀਆਂ ਗਈਆਂ ਈਵਨ ਕੇਸ ਦਰਜ ਕਰਨ ਵਾਸਤੇ ਵੀ ਕਿਹਾ ਗਿਆ ਕਿ ਕੇਸ ਰਜਿਸਟਰ ਕੀਤਾ ਜਾਵੇ ਜਿਹੜਾ ਕੇਸ ਬਾਅਦ ਵਿੱਚ 21 ਵਿੱਚ ਚੱਟੋਪਾਧਿਆ ਦੇ ਹੁਕਮ ਨਾਲ ਹੁੰਦਾ ਇਹ ਉਦੋਂ ਕਿਹਾ ਗਿਆ ਵੀ ਕੇਸ ਰਜਿਸਟਰ ਕਰਨਾ ਬੰਦਾ ਇਸੇ ਸੂਰਿਆਕਾਂਤ ਵੱਲੋਂ ਕਿਉਂਕਿ ਕੋਈ ਪੁੱਛਣ ਵਾਲਾ ਤਾਂ ਹੈ ਨਹੀਂਗਾ ਉਹਦਾ ਕੀ ਹੋਇਆ ਉਹਦੇ ਵਿੱਚ DGP ਸੁਰੇਸ਼ ਅਰੋੜਾ ਅਤੇ ਉਦੋਂ ਦੇ ACS ਕਲਸੀ ਉਹਨਾਂ ਦੇ ਐਫੀਡੇਵਿਟ ਆ ਗਏ ਵੀ ਕੇਸ ਰਜਿਸਟਰ ਕਰਨਾ ਨਹੀਂ ਬਣਦਾ ਆਹ ਤਾਂ ਤੁਹਾਡੀਆਂ ਹਾਈ ਕੋਰਟ ਹੈ ਆਹ ਤਾਂ ਤੁਹਾਡੇ ਹੁਕਮ ਹੈਗੇ ਆ ਤੁਸੀਂ ਬੜੇ ਬੜੇ ਆਪਣੇ ਆਪ ਨੂੰ ਮਾਈ ਲੋਰਡ ਸਮਝਦੇ ਸਰਕਾਰਾਂ ਤੁਹਾਨੂੰ ਟਿੱਚ ਜਾਣਦੀਆਂ ਇਹ ਤੁਹਾਡੇ ਉਹ ਹੁਕਮ ਮੰਨਦੀਆਂ ਜਿਹੜੇ ਉਹਨਾਂ ਨੂੰ ਆਪ ਸੂਟ ਕਰਦੇ ਹੁੰਦੇ ਆ ਬਾਕੀ ਦੇ ਹੁਕਮਾਂ ਨੂੰ ਕੋਈ ਉਹ ਨਹੀਂ ਹੁੰਦਾ ਇਹਨਾਂ ਦੇ ਉਸ ਗੱਲ ਨੂੰ ਇਹਨਾਂ ਨੇ ਜਵਾਬ ਦਿੱਤਾ ਕਿ ਜਿਹੜਾ ਕੇਸ ਰਜਿਸਟਰ ਕਰਨਾ ਨਹੀਂ ਬਣਦਾ ਔਰ ਐਫੀਡੇਵਿਟ ਕੀਦਾ ਸੁਰੇਸ਼ ਅਰੋੜੇ ਦਾ ਅਤੇ ਜਿਹੜੇ ਕਲਸੀ ਜਿਹੜੇ ਹੈਗੇ ਸੀ ACS ਹੋਮਸ ਉਹਨਾਂ ਦਾ ਉਹ ਕੇਸ ਉੱਥੇ ਹੀ ਦੱਬਿਆ ਗਿਆ ਸੋ ਉਸ ਤੋਂ ਬਾਅਦ ਮੈਂ ਗੱਲ ਕਰ ਰਿਹਾ ਸੀ ਕਿ ਸੂਰਿਆਕਾਂਤ ਕੋਲ ਇੱਕ ਮੌਕਾ ਆਇਆ ਸੀ ਪਰ ਕਿਉਂਕਿ ਹੁਣ ਵੀ ਤਾਂ ਉਹ ਸੁਪਰੀਮ ਕੋਰਟ ਦੇ ਜੱਜ ਨੇ ਹੁਣ ਵੀ ਤਾਂ ਸੁਰੇਸ਼ ਅਰੋੜੇ ਹੋਰੀ ਜਿਹੜੇ ਹੈਗੇ ਆ ਤੁਹਾਡੇ ਪੰਜਾਬ ਦੇ ਜਿਹੜੇ ਹੈਗੇ ਆ ਸੂਚਨਾ ਕਮਿਸ਼ਨ ਦੇ ਚੇਅਰਮੈਨ ਨੇ ਹੁਣ ਵੀ ਦਿਨਕਰ ਗੁਪਤੇ ਹੋਰੀ NIA ਦੇ ਚੇਅਰਮੈਨ ਨੇ ਚੀਫ ਹੈਗੇ ਜਿਹਨਾਂ ਦੀ ਜ਼ਿਕਰ ਕੀਤਾ ਸੀ ਹਿਮਾਂਸ਼ੂ ਕੁਮਾਰ ਜੀ ਨੇ ਵੀ NIA ਦਾ ਮਤਲਬ ਹੁੰਦਾ DGP ਆਫ ਇੰਡੀਆ ਮੋਸਟ ਜਿਹੜਾ ਸਭ ਤੋਂ ਜਿਹੜਾ ਪਾਵਰਫੁੱਲ ਅਫੀਸਰ ਪੁਲਿਸ ਦਾ ਜੇ ਕੋਈ ਹੈਗਾ ਤਾਂ NIA ਦਾ ਚੀਫ ਹੈ ਉਸ ਤੋਂ ਬਾਅਦ ਤਾਂ ਪ੍ਰਧਾਨ ਮੰਤਰੀ ਅਤੇ ਦੂਜੇ ਡੁਬਾਲ ਵਾਲੇ ਹੋਣਗੇ ਜਿਹੜੇ ਸਲਾਹਕਾਰ ਹੋਣਗੇ ਅਦਰਵਾਈਜ਼ ਅੱਜ ਦੀ ਡੇਟ ਵਿੱਚ ਜੇ ਮੋਸਟ ਕੌਪ ਦੇ ਵਿੱਚ ਆਉਂਦੇ ਹਾਂ ਤਾਂ ਉਹ ਹੈਗਾ NIA ਚੀਫ ਉਹ ਹੈ ਦਿਨਕਰ ਗੁਪਤਾ ਠੀਕ ਹੈ ਜਿਹੜੇ ਕਿ ਉਸ ਸਮੇਂ ਦੇ 4 ਸਾਲ ਪਹਿਲਾਂ ਦੇ
रौला पाया गया सी प्रेस दे एक ट्रिब्यून दे जिहड़े कोई सीगे प्रेस रिपोर्टर उन्हां नूं वी अपनी नौकरी तों हाथ धोणा पिया। दिनेश नाम दे एक जिहड़े जी न्यूज़ दे सीगे उन्हां नूं वी अपनी जिहड़ी हैगी आ विचों कढणा कढ दित्ता गया उन्हां दी नौकरी तों। होर भी बहुत जिहड़े प्रोमिनेंट लोकां ने इस प्रेस दे विच लैके आंदा इस चार साल पहलां उह सारे जिहड़े जिहड़े बंदे बाहर लैके आउण वाले सी सारिआं नूं पासे ला दित्ता गया क्योंकि जिहड़ी लॉबी सीगी उह सारी दी सारी कैप्टन अमरिंदर सिंह दे थले काम कर रही सी और कैप्टन अमरिंदर सिंह सेंटर दे थले काम कर रहा सीगा क्योंकि उहनूं अपनी उह चाहीदियां सीगियां परमिशन रूसा आलम नूं रखण वास्ते इत्थे। तो बहुत कुछ जिहड़ा हैगा ये चीज़ा जिहड़ियां हुण घुम के आउंदियां तो असीं देखदे हां कि इहदे विच जिहड़े जस्टिस सूर्याकांत वर्गे बंदे आ इन्हां ने सब तों वध जिहड़ी धोखाधड़ी कीती है। चीफ जस्टिस बनिया सुप्रीम कोर्ट चला गया दोबारा हुण मौका मिलिया सी उत्थों भी रेस्क्यू कर लिया अपने आप नूं उदों बाद पंज सालां दीआं इह रिपोर्टां रुलदियां फिरदियां। इत्थे इक तवाड़ी नाम दा जिक्र कीता सी भाई साहब ने उह जिहड़ा कज़न एम पी हैगा ते उह आप मतलब इधर हैगे एक पासे एम पी है एक पासे सारा टब्बर इस तरह तुरिया होया उस बंदे ने डेढ़ साल केस रख के केस वापस कर दिता। डेढ़ साल फिर क्यों रखिया सीगा हुण उहने क्यों अस्तीफा दिता कितने दिन पहला अस्तीफा दिता कुछ दिन पहला 31 ਨੂੰ ਜਾਂ ਕਦੇ ਰਿਟਾਇਰਮੈਂਟ ਆਉਂਦੀ ਹੁਣ ਅਸਤੀਫਾ ਦੇ ਕੇ ਇਸ ਪਿੱਛੇ ਕਿਉਂਕਿ ਕੱਲ੍ਹ ਨੂੰ ਪ੍ਰੈਕਟਿਸ ਕਰਨੀ ਹੈ ਕੱਲ੍ਹ ਨੂੰ ਹੋਰ ਚੇਅਰਮੈਨ ਬਣਨੇ ਆ ਆਹ ਤਾਂ ਭੁੱਖ ਹੈ ਇਹਨਾਂ ਦੀ ਇਹ ਤਾਂ ਲਸਟ ਆਫ ਪਾਵਰ ਹੈ ਜਿਹੜੇ ਮਰਦਕ ਇਹਨਾਂ ਦੇ ਛੱਡਦਾ ਹੀ ਨਹੀਂ। ਤੋਂ ਇਸ ਕਰਕੇ ਇਹ ਜਿਹੜਾ ਇਹ ਰਾਮ ਕਹਾਣੀ ਸਟਾਰਟ ਹੋਈ ਸੀਗੀ ਉਹ ਕੇਸ ਜਿਹੜਾ ਰਜਿਸਟਰ ਨਹੀਂ ਹੋਇਆ ਹਾਲਾਤ ਇਹ ਬਣ ਗਏ ਜਿਹੜਾ ਜਿਹੜੀਆਂ ਰਿਪੋਰਟਾਂ ਸੀਗੀਆਂ ਅੱਜ ਤੱਕ ਬੰਦ ਪਈਆਂ। ਅਸੀਂ ਇਹ ਰਿਪੋਰਟਾਂ ਨੂੰ ਖੋਲ੍ਹਣ ਵਾਸਤੇ ਕਿਹਾ ਸੀ ਕਿ 3 ਮਹੀਨਿਆਂ ਦੇ ਵਿੱਚ ਜਿਹੜਾ ਹੈਗਾ ਰਿਪੋਰਟਾਂ ਖੋਲ੍ਹੋ ਨਹੀਂ ਤਾਂ ਅਸੀਂ ਜਿਹੜਾ ਇਹਨੂੰ ਡਿਸਕਲੋਜ਼ ਕਰਾਂਗੇ। ਹੁਣ ਸਰਕਾਰਾਂ ਕੀ ਕਰਦੀਆਂ ਸਰਕਾਰਾਂ ਟਾਈਮ ਲੈਂਦੀਆਂ ਹੋਰ ਅਸੀਂ ਆਏ ਹਾਂ ਪਹਿਲਾਂ ਸਰਕਾਰ ਦੇ ਟਾਈਮ ਲੈਣ ਦੀ ਗੱਲ ਆਪਾਂ ਉਹ ਕਰ ਲੈਂਦੇ ਹਾਂ ਕਿ ਪਿੱਛੇ ਜੇ ਸੰਧਵਾ ਸਾਹਿਬ ਗਏ ਸੀ ਬਰਗਾੜੀ 'ਤੇ ਅਤੇ 1.5 ਮਹੀਨੇ ਦਾ ਟਾਈਮ ਲੈ ਆਏ ਵੀ ਅਸੀਂ ਸਭ ਕੁਛ ਠੀਕ ਕਰ ਦਿਆਂਗੇ 1.5 ਮਹੀਨਾ ਤੋਂ 1.5 ਮਹੀਨੇ ਟੱਪ ਹੀ ਜਾਣਾ ਸੀਗਾ ਅਤੇ ਇਹਨਾਂ ਤਾਂ ਉਦੋਂ ਬਾਅਦ ਬੇਸ਼ਰਮੀ ਨਾਲ ਉਸ ਪਾਸੇ ਕਦੇ ਮੂੰਹ ਨਹੀਂ ਕੀਤਾ ਅਤੇ ਕੱਲ੍ਹ ਇਹਨਾਂ ਦਾ ਫਿਰ ਇੱਕ ਜਿਹੜਾ ਥੁੱਕੜ ਜਿਹਾ ਬਣਾਇਆ ਨੇ ਮੰਤਰੀ ਉਹ ਕੁਲਦੀਪ ਸਿੰਘ ਧਾਲੀਵਾਲ ਉੱਥੇ ਪਹੁੰਚਿਆ ਹੋਇਆ ਸੀਗਾ ਅਤੇ ਮੈਂ ਸੁਣ ਰਿਹਾ ਸੀ ਉਹਨੂੰ ਉਹ ਕਹਿੰਦਾ ਜੀ ਇਸ ਫਰਵਰੀ ਦੇ ਮਹੀਨੇ ਦੇ ਵਿੱਚ ਅਸੀਂ ਇਹਨੂੰ ਨਿਬੇੜ ਦੇਵਾਂਗੇ। ਤਾਂ ਮਤਲਬ ਗੱਲ ਇਹ ਵੀ ਇਹ ਟਾਈਮ ਬਾਈ ਕਰਦੇ ਆ ਅਸੀਂ ਟਾਈਮ ਸ਼ਾਰਟ ਵਾਲੇ ਪੈਸੇ ਲੈ ਕੇ ਆਉਂਦੇ ਹਾਂ ਉਸ ਗੱਲ 'ਤੇ ਮੈਂ ਦੁਬਾਰਾ ਆਊਂਗਾ ਸਾਨੂੰ ਟਾਈਮ ਘਟਾਉਣਾ ਕਿਉਂ ਪਿਆ ਸਾਨੂੰ ਕਿਉਂ 1.25 ਮਹੀਨਾ ਪਿੱਛੇ ਆਉਣਾ ਪਿਆ ਕਿਉਂਕਿ ਇਹ ਡਰੱਗ ਜਿਹੜੀਆਂ ਰਿਪੋਰਟਾਂ ਹੈਗੀਆਂ ਇਹਨਾਂ ਨਾਲ ਛੇੜਛਾੜ ਕਰਨ ਦੀ ਹੁਣ ਕੋਸ਼ਿਸ਼ ਹੋ ਰਹੀ ਹੈ ਇਹਨਾਂ ਨੂੰ ਜਿਵੇਂ ਦੱਸ ਕੇ ਗਏ ਸੀ ਸਿਉਂਕ ਹੁਣ ਇਹਨਾਂ ਨੂੰ ਸਿਉਂਕ ਨਾ ਖਾ ਜਾਵੇ ਕਿਤੇ ਇਸ ਕਰਕੇ ਸਾਨੂੰ ਐਡਵਾਂਸ ਵਿੱਚ ਆਉਣਾ ਪਿਆ 1.25 ਮਹੀਨਾ ਕਿ ਕੱਲ੍ਹ ਨੂੰ ਇਹ ਨਾ ਕਹਿਣ ਕਿ ਇਹਨਾਂ ਨੂੰ ਸਿਉਂਕ ਖਾ ਗਈ ਸੀ ਅਸੀਂ ਪਹਿਲਾਂ ਦੱਸ ਦਈਏ ਕਿ ਕੌਣ ਨਾਮ ਹੈਗੇ ਸੀਗੇ। ਤਾਂ ਉਹ ਜਿਹੜੀ ਹਾਲਾਤ ਬਣਦੇ ਆ 15 ਤਰੀਕ ਨੂੰ ਜਿਹੜੀ ਹੈਗੀ ਰਿਪੋਰਟਾਂ ਖੁੱਲ੍ਹਣ ਦੇ ਚਾਂਸ ਹੈਗੇ ਆ ਪਰ ਨਹੀਂ ਹੈਗੇ ਸੀ ਕਰਕੇ ਅੱਜ ਬੈਠੇ ਹਾਂ ਸਾਨੂੰ ਲੱਗਦਾ ਰਿਪੋਰਟਾਂ 15 ਤਰੀਕ ਨੂੰ ਨਹੀਂ ਖੁੱਲ੍ਹਣਗੀਆਂ ਪਰ ਖੁੱਲ੍ਹਣੀਆਂ ਪੈਣਗੀਆਂ ਨਾ ਖੁੱਲ੍ਹੋਗੇ ਤਾਂ ਅਸੀਂ ਅੱਜ ਡਿਸਕਲੋਜ਼ ਕਰ ਦਿੰਦੇ ਹਾਂ ਅਸੀਂ ਜ਼ਿੰਮੇਵਾਰੀ ਲਵਾਂਗੇ ਉਹਨਾਂ ਨਾਮਾਂ ਦੀ ਜਿਹੜੇ ਕਹਾਂਗੇ ਵੀ ਉਹਨਾਂ ਦੇ ਵਿੱਚ ਲਿਖੇ ਹੋਏ ਆ ਪਰ ਤੁਸੀਂ 15 ਤਰੀਕ ਤੱਕ ਖੋਲ੍ਹੋ ਜੇ 16 ਤਰੀਕ ਟਪਾਓਗੇ ਜਾਂ ਅਗਲੀ ਤਰੀਕ ਪਾਓਗੇ ਫਿਰ ਤੁਸੀਂ ਕੀ ਬਦਲੋਗੇ ਕੀ ਤੁਹਾਡੀ ਸਿਉਂਕ ਕੰਮ ਕਰੂਗੀ ਕੀ ਤੁਹਾਡੇ 'ਤੇ ਪ੍ਰੈਸ਼ਰ ਹੋਣਗੇ ਤੁਸੀਂ ਜਾਣਦੇ ਹੋ ਫਿਰ ਮਤਲਬ ਜਿਹੜਾ ਇਹਦਾ ਮਤਲਬ ਹੈ ਜੋ ਅੱਜ ਸਾਜ਼ਿਸ਼ਾਂ ਚੱਲ ਰਹੀਆਂ ਉਹ ਕਾਮਯਾਬ ਹੋਣਗੀਆਂ ਮੈਨੂੰ ਨਹੀਂ ਲੱਗਦਾ ਕਿ 15 ਤਰੀਕ ਨੂੰ ਰਿਪੋਰਟਾਂ ਖੁੱਲ੍ਹਦੀਆਂ ਪਰ ਜੇ 15 ਨੂੰ ਰਿਪੋਰਟਾਂ ਖੁੱਲ੍ਹਦੀਆਂ ਤਾਂ ਮੈਂ ਬਿਲਕੁਲ ਡਿਸਕਲੋਜ਼ ਕਰਦਾ 2 ਨਾਮ ਜਿਹੜੇ ਅੱਜ ਤੱਕ ਸਭ ਨੂੰ ਪਤਾ ਜਿਨ੍ਹਾਂ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਸੀ ਪਤਾ ਕੋਈ ਐਡੀ ਵੱਡੀ ਗੱਲ ਨਹੀਂ ਹੈਗੀ ਕਿ ਮਤਲਬ ਮੈਂ ਕਰ ਰਿਹਾ ਤਾਂ ਬਹੁਤ ਵੱਡੀ ਉਹ ਹੈਗੀ ਹੈ ਸਭ ਨੂੰ ਪਤਾ ਹੈਗਾ ਪਰ ਸਾਹਮਣੇ ਨਹੀਂ ਲੈ ਕੇ ਆ ਰਿਹਾ ਕੋਈ ਬੋਲ ਨਹੀਂ ਰਿਹਾ ਕੋਈ ਇਹਨਾਂ ਨੂੰ ਸੂਰਿਆਕਾਂਤ ਹੋਰਾਂ ਨੇ ਤਾਂ ਪੜ੍ਹੀ ਹੋਈ ਸੀ ਰਿਪੋਰਟ ਮੈਂ ਗੱਲ ਜਿਹੜੀ ਜ਼ਿਕਰ ਕਰਿਆ ਸੀ ਉਹਨੇ ਉਹ ਨਾਮ ਪੜ੍ਹੇ ਹੋਏ ਆ ਇਹ ਅੱਜ ਤੱਕ ਕਿਉਂ ਚੁੱਪ ਹੈਗੇ ਉਸ ਤੋਂ ਬਾਅਦ 5 ਸਾਲ ਜਿਹੜੇ ਹੈਗੇ ਆ ਉਹ ਡਰੱਗ ਦਾ ਜਿਹੜਾ ਵਪਾਰ ਚੱਲਿਆ ਪੰਜਾਬ ਦਾ ਜੋ ਨੁਕਸਾਨ ਹੋਇਆ ਜੋ ਪੰਜਾਬ ਦੀ ਬਰਬਾਦੀ ਹੋਈ ਉਹ ਸੂਰਿਆਕਾਂਤ ਵੀ ਬਰਾਬਰ ਦਾ ਜ਼ਿੰਮੇਵਾਰ ਹੈਗਾ ਇਕੱਲੇ ਇਹਨਾਂ ਨੂੰ ਆਪਾਂ ਗਿਣੀ ਨਾ ਜਾਈਏ ਜਿਹੜੇ ਪੋਲੀਟੀਸ਼ੀਅਨ ਹੈਗੇ ਆ ਬਿਊਰੋਕਰੇਟ ਬਹੁਤ ਵੱਡਾ ਜ਼ਿੰਮੇਵਾਰ ਹੈ ਔਰ ਜਿਹੜਾ ਅਫੀਸਰ ਸਾਡੇ IPS ਜਿਹੜੇ ਹੈਗੇ ਉਹ ਜ਼ਿੰਮੇਵਾਰ ਔਰ ਈਵਨ ਜੁਡੀਸ਼ਰੀ ਜਿਹੜੀ ਡਾਇਰੈਕਟਲੀ ਜ਼ਿੰਮੇਵਾਰ ਹੈ ਜਿਹਦੇ 'ਚ ਸਭ ਤੋਂ ਵੱਡਾ ਦੋਸ਼ੀ ਸੂਰਿਆਕਾਂਤ ਹੈਗਾ। ਤਾਂ ਉਹ 2 ਨਾਮ ਜਿਹੜੇ ਹੈਗੇ ਆ ਉਹ ਮੈਂ ਦੱਸਦਾ ਪਰ ਕੁਛ ਚੀਜ਼ਾਂ ਜਿਹੜੀਆਂ ਹੈਗੀਆਂ ਉਸ ਤੋਂ ਪਹਿਲਾਂ ਡਿਸਕਲੋਜ਼ ਹੋਰ ਕਰਦੇ ਹਾਂ। ਜਦੋਂ ਇਹ ਜਿਹੜਾ ਕੇਸ ਸੀਗਾ ਦਰਜ ਕਰਨ ਵਾਸਤੇ ਆਇਆ ਸੀਗਾ 2017 ਦੇ ਵਿੱਚ ਜਿਹੜਾ ਮੈਂ ਗੱਲ ਕੀਤੀ ਬਾਅਦ ਵਿੱਚ ਜਿਹੜਾ ਹੁਣ 21 'ਚ ਹੋਇਆ ਉਹ ED ਦੇ ਜਿਹੜੇ ਡਾਇਰੈਕਟਰ ਹੈ ਨਿਰੰਜਨ ਸਿੰਘ ਉਹਨਾਂ ਦੇ ਮਤਲਬ ਰਿਪੋਰਟ ਸੀਗੀ ਜਿਨ੍ਹਾਂ ਨੂੰ ਕਿ ਹਰਪ੍ਰੀਤ ਸਿੱਧੂ ਨੇ ਇੰਡੋਰਸ ਕਰਤਾ ਵੀ ਇਹ ਬਿਲਕੁਲ ਕਰੈਕਟ ਹੈਗੀ ਹੈ ਅਤੇ ਉਹਦੇ 'ਤੇ ਆਰਡਰ ਹੋ ਗਿਆ ਕਿ ਇਹਦੇ 'ਤੇ ਬਣਦੀ ਕਾਰਵਾਈ ਕਰਕੇ ਕੇਸ ਰਜਿਸਟਰ ਕੀਤਾ ਜਾਵੇ ਤਾਂ ਜਿਹਦੇ 'ਤੇ ਮੈਂ ਤੁਹਾਨੂੰ ਦੱਸਿਆ ਸੀ ਐਫੀਡੇਵਿਟ ਲੱਗ ਗਏ। ਹੁਣ ਹੋਇਆ ਕਿਵੇਂ ਉਸ ਤੋਂ ਬਾਅਦ ਟਾਈਮ ਚਲਾ ਗਿਆ ਉਦੋਂ ਬਾਅਦ ਚੰਨੀ ਸਰਕਾਰ ਜਿਹੜੀ ਆਉਂਦੀ ਹੈ ਤਾਂ ਚੰਨੀ ਸਰਕਾਰ ਨੂੰ ਆਕਸੀਜਨ ਦੀ ਲੋੜ ਸੀ ਉਹਨਾਂ ਨੇ ਵੇਖਿਆ ਵੀ ਹੁਣ ਹੋਰ ਕੀ ਕੀਤਾ ਜਾ ਸਕਦਾ ਉਹਨਾਂ ਨੇ ਵੇਖਿਆ ਵੀ ਮਜੀਠੀਆ 'ਤੇ ਪਰਚਾ ਦਰਜ ਹੋ ਸਕਦਾ ਕਿਉਂਕਿ ਉਹ ਕੇਸ ਦੱਬੇ ਪਏ ਸੀਗੇ ਤਾਂ ਉਹਨਾਂ ਨੇ ਉਸ ਚੀਜ਼ ਨੂੰ ਜਿਹੜਾ ਦੁਬਾਰਾ ਪਟਿਆ ਜਿਹੜੇ ਇੱਥੇ DGP ਲਗਾ ਕੇ ਗਏ ਸੀਗੇ ਸਹੋਤਾ ਸਾਹਿਬ ਉਹਨਾਂ ਦੀ ਡਿਊਟੀ ਲਾਈ ਗਈ ਵੀ ਇਹ ਕੇਸ ਰਜਿਸਟਰ ਕਰੋ ਜੀ। ਤਾਂ ਸਹੋਤਾ ਸਾਹਿਬ ਇੰਨੇ ਮਤਲਬ ਉਹ ਅਫਸਰ ਨਹੀਂ ਗਿਣੇ ਜਾਂਦੇ ਜਿੰਨੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਸਟਰੋਂਗ ਹੋਣ ਜਾਂ ਮਤਲਬ ਜਿਸ ਤਰ੍ਹਾਂ ਦਾ ਕੋਈ ਬੈਕਗ੍ਰਾਊਂਡ ਉਹਨਾਂ ਦੀ ਹੋਵੇ ਉਹਨਾਂ ਨੇ ਟਰਾਈ ਕੀਤੀ ਉਹਨਾਂ ਨੇ ਉਹ ਕੇਸ ਨੂੰ ਦੁਬਾਰਾ ਜਿਹੜਾ ਚੱਕ ਕੇ ਜਿਹੜਾ ਉਸ ਸਮੇਂ ਦੇ BOI ਦੇ ਇੰਚਾਰਜ ਸੀ ਮਿਸਟਰ SK ਅਸਥਾਨਾ
बड़ा ही डिफरेंट करैक्टर का आदमी है, वो बारे अज मौका नहीं मेरे नहीं उस बारे में डिटेल जानता कि ऑफिसर की है। वो छुट्टी लैके भज गया क्योंकि मजीठियों बारे लिखने के देना पैना सी, थले जिहड़े साइन करने पैने सी, वो छुट्टी लैके भज गया। वो छुट्टी लैके भज्या जदों तो फिर डी जी पी जदों ये गल बनी ना, फिर सिद्धार्थ चट्टोपाध्याय नूं जिहड़ा डी जी पी लाया गया। सिद्धार्थ चट्टोपाध्याय ने यह बहुत वड्डी हिम्मत करके अज जे असीं बैठ के इसे डिस्कलोज कर रहे हैं तो वह बंदयां ने कुछ रोल हैगे भी है जिन्हां दे करके अज ये चीज़ां चल रही हैं। मैं उन्होंने कोई उन्होंने तारीफ च नहीं गल कर रहा, मैं सिर्फ इस विषय से गल कर रहा, वो किस कारण करके भी रिपोर्ट आई वो अज जी हैगी असी जी है गल करन वास्ते जिहड़े बैठे हैं लोगों तक, वो उस केस रजिस्टर होने करके आई, नहीं तो कदे आउणी नहीं सी। उन्होंने वो रिपोर्ट कढ़वा के उहदे ते ऑर्डर किए केस रजिस्टर करन दे, वो केस दर्ज होया। उस तो बाद उहदा क्रिटिकल जिहड़ा माइलेज लई गई मजिठिए नूं अंदर दिता गया, हालांकि मिलया कुछ नहीं इन्हां नूं उस घटना का भी। उस तों बाद 5-6 महीने बाद उन्हां नूं फिर जिस तरीके नाल जमानतां मिलियां वो भी एक शर्म ते चिंता की गल है हाई कोर्ट वास्ते, किवें बिक बिक के इन्हां ने जिहड़ियां वो जमानतां दित्तियां, किवें एडा वड्डा एविडेंस पिया सी उहनूं इग्नोर करके जमानतां दित्तियां मजिठिए वर्गे बंदयां नूं, क्योंकि जदों सरकार बदल के आउण तों पहलां ही जिहड़ा भावरा नाम दा एक डी जी पी सी, अज बड़ी तकलीफ उहनां नूं, एक भावरा उहदी वाइफ भी आई एस अफसर है बड़ी सीनियर, एक दिनकर गुप्ता उहदी वाइफ भी जिहड़ी चीफ सैकटरी रही है, ये सारे लोग जिहड़े है इन्हां दी बीमार होए हुए, इन्हां दी तकलीफ हुई भी है, उन्होंने पता सी भी आ जिहड़ा साडे खिलाफ कोई इस चीज़ हो ना जाए जिहड़ी अज वापरन जा रही है। इस तों बाद जो करना है किसी का करन ना करन, पर लोगों तक आवाज़ जिहड़ी हैगी चली जानी चाहीदी सी। तो वह बंदे ने भावरे ने रिमांड ही नहीं लिया एडे वे दोषी का, जिद पूरी की पूरी 6,000 करोड़ की तो रिपोर्ट पई सी जी, मतलब उन्होंने दी सी जस्टिस बैंस ने चीफ जस्टिस 16 की, हर एक चीज़ जी है क्लीयर की हुई सी, वो भी बिल्कुल इग्नोर करके चुप करके उन्होंने जेल भेज दिता उन्होंने मजिठिए, तो उस तो बाद 5-4 महीने आई वाश करके उन्होंने जमानत दे दी गई। भी एक पूरी की पूरी स्टोरी है कि जमानत किवें हाई कोर्ट ने खेडा खेड के कलीजा गिल जज हैगी है उन्हें बिल्कुल नहीं किया एंटरटेन से सख्त ऑर्डर किए थे, उदो दुबारा दब हो चेंज करके हाई कोर्ट ले सुप्रीम कोर्ट लिया गया, सुप्रीम कोर्ट तो वक्रा डबल बेंच करके रिक्वेस्ट कुछ चीज़ों इग्नोर करके इतने ले आंदा गया, फिर हाई कोर्ट के इतने फिर बेंच बदलिया जिहड़ा पहलां कोई मसीह वाला बेंच सीगा, उन्हां दी हिम्मत नहीं पई, वह कुछ चिर रख के उन्होंने वापस कर दिता। फिर बड़े जिहड़े होनहार 15-20 इत्थे ठग हैगे है उन्हां चों सर्वेश्वर ठाकर एक होर सी नाल मेरा नाम याद है, उन्होंने इहदी बेशर्मी नाल जमानत लई मजिठिए दी जिहड़ा बाहर छड्डिया। उस तों बाद जे आपां अगलियां गल्लां करिए इहनां दीआं जमानतां दीआं तां तुसीं आ ताज़ी ताज़ी अनूप चितकारे नूं वी कहा जांदा कि चंगा जज है ते पर बेल दे दिंदा, बेल उन्हां नूं दिओ जिन्हां दे हक बणदे है, बेल डाकुआं नूं देनी है, बेल बलात्कारियों को देनी है। तुसीं वेख्या होना सारिया ने 2 दिन पहला बैंस जिहड़ा हैगा निकलिया जेल दे विचों, ते किस तरीके नाल प्रटेंड कर रहा, किस तरीके उन्हें पोस्टर लवाए हुए, किस तरीके नाल दुबारा स्टैबलिश होने की कोशिश कर रहा, हाई कोर्टां दीआं साजिशां करके ये लोग जिहड़े है दुबारा जन्म लेंदे है। मजिठिए दा भी यही चीज़ वापर रही है, वो अज फिर विचरदा फिरदा बाहर दलदा जिहड़ा जेलां दे विच होना चाहिए सी। मैं तो कहिंदा हुंदा ड्रग वाले जिहड़े दोषी हैगे तां बंदूकां दे अगे होने चाहिए है, एक सिंगापुर हुंदा तां उहनूं फायरिंग स्क्वाड दे अगे खड़े कर दिंदे कि दिंदे इहनां नूं, इहनां नूं तुसीं बेलां दिंदे हो, ये हाई कोर्ट है जस्ट ये हाई कोर्ट है साड़ियाँ, तुम बेला देने वास्ते छड़े हुए हो, तुम फिर श्याम सुंदर अरोड़े भी दे दो, आशू में भी बाहर कट दो, धर्मसोत भी कट दो, होर जे आने उन्होंने भी दो, इन्हों का धंधा बना लिया इन्होंने, तो इन्होंने अपनी बेहजाई जी हो रही है, जिमें छोटे वीरदाओं ने नाम लैके बोले है। इस तो बाद होर की करे लोग, इस तो बाद की होर एक कहा चाहते हैं, असं कहें असी थोड़ा इंसाफ वास्ते मजबूर करा, बिल्कुल साढ़े नौकर है, तुम कोई माई लाड नहीं है, तुम साढ़े तनखाह लैके साढ़े राज कर रहे हो और साढ़े इंसाफ देने तो इनकार करते हो, ये इंसाफ ले जाते रहे हैं जदों इस तरह के हालात बने हैं, पहला भी ये चीज़ा चलिया तो गांह भी चलनगियाँ। तो जी हाई कोर्ट है जाग जाए, ठीक है, इतने कोई रिक्वेस्ट नहीं कर रहा इन्हों, इन्हों जिमें पोलिटिकल बंदे अज की डेट में लोग नहीं वड़न देंगे, क्वेश्चन करते हैं, तो आने वाले समय में वटे मारन, इन्हों जजा दारा के उ भी इन्हों शीशे लोग भन्न गए जे इन्होंने यही हालात जोड़े है बनाई रखे, जे इवें ही शैल्टर करते रहे लोगों। तो सो जो अज की मेन गल सी उसे मैं वापस आना कि जोड़े दो नाम है जोड़े सब लोगों को पता है, जिन्होंने पता होना चाहिए है, पता सिर्फ उन्होंने है नहीं है जिन्होंने नहीं पता, जे लग भी जाऊगा तो वो की करे, पर फिर भी अज तो बाद डोमेन के हो गए, वो नाम है सुरेश अरोड़ा जिहड़ा साडा बिल्कुल प्रेजेंटली सूचना कमिश्नर है और साडा फॉर्मर डी जी पी है, 4 साल डी जी पी रहा है, बहुत वड्डा नैक्सस एक जिहड़ा असी जो 90 च भर्ती हुए सी, मेरा एस एस पी सीगा
ਉਦੋਂ ਤੋਂ ਜਾਣਦੇ ਹਾਂ ਕਿ ਡਰੱਗ ਦੇ ਨੈਕਸਸ ਪਹਿਲਾਂ ਹੈਰੋਇਨ ਵਿਕਦੀ ਹੁੰਦੀ ਸੀ ਜਿਹੜਾ ਜਦੋਂ ਇਹ ਸਿੰਥੈਟਿਕ ਡਰੱਗ ਦਾ ਮਜੀਠੀ ਹੋਰੀ 2006 'ਚ ਲੈ ਕੇ ਆਏ ਹੈ ਉਸ ਤੋਂ ਪਹਿਲਾਂ ਦੇ ਜਿਹੜੇ ਨੈਕਸਸ ਚੱਲਦੇ ਆ ਇਹਨਾਂ ਦਾ ਕਿਵੇਂ ਕਿਵੇਂ ਰੋਲ ਰਿਹਾ ਇਹਨਾਂ ਨੇ ਕਿਵੇਂ ਕਿਵੇਂ ਪਾਲੇ ਆ ਉਹਦੇ ਵਿੱਚੋਂ ਲੋਕਾਂ ਨੂੰ ਕਿਸ ਤਰੀਕੇ ਨਾਲ ਮਤਲਬ ਇੱਕ ਪੂਰੇ ਦਾ ਪੂਰਾ ਸੈਟਅਪ ਜਿਹੜਾ ਹੈਗਾ ਜਿਹਦੇ ਵਿੱਚ ਇੱਕ ਪਾਰਟ ਨੰਗਾ ਹੋਇਆ ਇੰਦਰਜੀਤ ਅਤੇ ਰਾਜੀ ਥਰੋੜਾ ਹੋਰ ਵੀ ਪਾਰਟ ਵੱਡੇ ਹੈਗੇ ਆ ਜਿਹਨਾਂ ਵਾਸਤੇ ਸਾਨੂੰ ਪਤਾ ਸੀ ਕਿ ਜਦੋਂ ਅਸੀਂ ਇਹ ਬੋਲਾਂਗੇ ਤਾਂ ਸਾਡੇ ਨਾਲ ਪਤਾ ਨਹੀਂ ਕੀ ਕਰਨਗੇ ਤਾਂ ਉਹ ਸੁਰੇਸ਼ ਅਰੋੜਾ ਜਿਹੜਾ ਹੈਗਾ ਬਿਲਕੁਲ ਉਹਦਾ ਨਾਮ ਇਹਨਾਂ ਰਿਪੋਰਟਾਂ ਦੇ ਵਿੱਚ ਪ੍ਰਮੁੱਖ ਤੌਰ 'ਤੇ ਛਪਿਆ ਹੋਇਆ ਜਿਹੜੀ ਹੈਗੀ ਹੈ ਸਰਦਾਰ ਚੱਟੋਪਾਧਿਆਏ ਦੀ ਲਾਸਟ ਰਿਪੋਰਟ ਹੈਗੀ ਹੈ ਜਿਹਦੇ 'ਚ ਸੈਨ ਕਰਨ ਦੀ ਹਿੰਮਤ ਨਹੀਂ ਹੋਈ ਸੀ ਨਾ ਕੁੰਵਰ ਵਿਜੇ ਵਰਗਿਆਂ ਦੀ ਅਤੇ ਦੂਸਰਾ ਨਾਮ ਹੈਗਾ ਦਿਨਕਰ ਗੁਪਤੇ ਦਾ ਜਿਹੜਾ ਅੱਜ ਜਿਹੜਾ ਸਭ ਤੋਂ ਸਟਰੋਂਗੈਸਟ ਜਿਹੜਾ ਕੋਪ ਹੈਗਾ ਸਾਡੀ ਇੰਡੀਆ ਦਾ ਮੈਂ ਨਹੀਂ ਕਹਿੰਦਾ ਕਿ ਦੁਨੀਆ ਦਾ ਇਸ ਤੋਂ ਵੱਡਾ ਮੂਰਖ ਵੀ ਹੋਊਗਾ ਜਿਹੜਾ ਐਡਾ ਵੱਡਾ ਡਿਸਕਲੋਜ਼ਰ ਕਰ ਰਿਹਾ ਇਸ ਤੋਂ ਬਾਅਦ ਕੋਈ ਖਤਰੇ ਵੱਡੀ ਗੱਲ ਨਹੀਂ ਗੱਲ ਹੋ ਸਕਦੀ ਜਿਹੜੀ ਅੱਜ ਮੈਂ ਤੁਹਾਡੇ ਸਾਹਮਣੇ ਕਰ ਰਿਹਾ NIA ਦਾ ਚੀਫ DGP ਆਫ ਇੰਡੀਆ ਤੁਹਾਡਾ ਦੋਸ਼ੀ ਹੈ ਪੰਜਾਬ ਦੇ ਜਿਹੜੇ ਡਰੱਗ ਜਿਹੜੀ ਵਿਕੀ ਹੈ ਉਹਦੇ ਵਿੱਚ ਬਿਲਕੁਲ ਉਹ DGP ਦੀ ਰਿਪੋਰਟ ਦੇ ਵਿੱਚ ਦੋਸ਼ੀ ਹੈਗਾ ਜਿਹੜੇ ਔਰ ਇਹ ਅਗਲੀ ਗੱਲ ਹੈ ਕਿ ਇੱਕ ਬਿਲਕੁਲ ਇਹ ਇੱਕ ਸਟਾਰਟ ਹੋਣਾ ਇਹ ਜਦੋਂ ਖੁੱਲੂਗਾ ਇੱਕ ਸ਼ੁਰੂਆਤ ਹੋਣੀ ਹੈ ਉਹਦੇ ਵਿੱਚ ਜਿਹੜੇ ਨਾਮ ਆਉਣੇ ਆ ਉਹ ਜਿਹੜੇ ADGP ਜਿਹੜੇ ਉਹ ਤੁਸੀਂ ਹੁਣ DGP ਨੇ ਹਰਪ੍ਰੀਤ ਸਿੱਧੂ ਉਹਦੀਆਂ ਰਿਪੋਰਟਾਂ ਜਿਹੜਾ ਖੁੱਲਣਗੀਆਂ ਉਹਦੇ ਵਿੱਚ ਭਰਤਿੰਦਰ ਚਾਹਲ ਆਊਗਾ ਉਹਦੇ ਵਿੱਚ ਜਿਹੜਾ ਕੈਪਟਨ ਸੰਦੀਪ ਸੰਧੂ ਆਊਗਾ ਉਹਦੇ ਵਿੱਚ ਅੰਕਿਤ ਬਾਂਸਲ ਨਾਮ ਦੇ OSD ਰੱਖੇ ਸੀ ਇਹਨਾਂ ਨੇ ਆਪਣੇ ਇਹੋ ਜਿਹੇ ਮੰਡੀਰ ਇਕੱਠੀ ਕੀਤੀ ਸੀਗੀ ਉਹ ਆਉਣਗੇ ਅਕਾਲੀਆਂ ਦੇ ਨਾਮ ਆਉਂਦੇ ਇਹਦੇ ਵਿੱਚ ਇੱਕ ਇਹਦਾ ਖਾਸ ਹੁੰਦਾ ਸੀਗਾ ਮਨਪ੍ਰੀਤ ਬਾਦਲ ਦਾ ਉਸ ਤੋਂ ਬਾਅਦ ਸੁਖਬੀਰ ਦਾ ਰਿਹਾ ਸਤਵਿੰਦਰ ਮੰਟਾ ਰੋੜਾਂ ਵਾਲੀ ਤੋਂ ਸਾਡੇ ਪਿੰਡਾਂ ਦਾ ਹੀ ਹੈਗਾ ਰੋਜੀ ਬਰਕੰਦੀ MLA ਜਿਹੜਾ ਅੱਜ ਵੀ ਹੈਗਾ ਉੱਥੋਂ ਆਪਣੇ ਮੁਕਤਸਰ ਤੋਂ ਇਹਨਾਂ ਦੇ ਨਾਮ ਵੀ ਉਹਨਾਂ ਰਿਪੋਰਟਾਂ ਵਿੱਚ ਹੋਰ ਵੀ ਬਥੇਰੇ ਨਾਮ ਹੈ ਜਿਹੜੇ ਮੇਰੇ ਧਿਆਨ 'ਚ ਆਏ ਮੈਂ ਦੱਸ ਦਿੱਤੇ ਹੈ ਇਹ ਅੱਗੇ ਆਉਣਗੇ ਇਹਨਾਂ ਦੇ ਵਿੱਚ ਨਹੀਂ ਰਿਪੋਰਟਾਂ ਨੇ ਜਦੋਂ ਇਹ ਰਿਪੋਰਟਾਂ ਚੱਲਣਗੀਆਂ ਜਦੋਂ ਇਹ ਥੰਮ ਢਹਿਣਗੇ ਵੱਡੇ ਅਤੇ ਫਿਰ ਉਹ ਨਾਮ ਜਿਹੜੇ ਹੈਗੇ ਆ ਫਿਰ ਇਹਨਾਂ ਨੂੰ ਦੱਸਣੇ ਹੀ ਪੈਣਗੇ ਕਿਉਂਕਿ ਹੁਣ ਤੱਕ ਤਾਂ ਸਾਰੀ ਗੇਮ ਉਵੇਂ ਚੱਲੀ ਜਾਂਦੀ ਹੈ ਜਿਵੇਂ ਇਹਨਾਂ ਦੇ ਮੁਤਾਬਕ ਹੈ ਉਹ ਲੋਕ ਅੱਜ ਵੀ SSP ਦੀਆਂ ਪੋਸਟਾਂ 'ਤੇ ਬੈਠੇ ਆ ਜਿਹੜੇ ਜਿਹਨਾਂ ਦੇ ਲੁੱਕਆਊਟ ਨੋਟਿਸ ਜਾਰੀ ਹੋਏ ਆ ਜਿਹਨਾਂ ਨੂੰ ਹੁਣ ਤੱਕ ਜੇਲ੍ਹਾਂ ਵਿੱਚ ਹੋਣਾ ਚਾਹੀਦਾ ਸੀ ਜੇ ਵੇਖਿਆ ਜਾਵੇ ਪਰ ਜੇ ਉੱਪਰਲੇ ਅਫਸਰ ਜਿਹੜੇ ਹੈਗੇ ਆ ਉਹਨਾਂ ਦੇ ਹਾਲਾਤ ਇੰਨੇ ਫਿਰ ਥੱਲੇ ਵਾਲਿਆਂ ਨੂੰ ਕਿਉਂ ਜੇਲ੍ਹਾਂ 'ਚ ਜਾਣ ਕਿਉਂ ਥੱਲੇ ਵਾਲੇ ਭੁਗਤਣ ਮੈਂ ਹਮੇਸ਼ਾ ਕਹਿੰਦਾ ਹੁੰਦਾ ਜਦੋਂ ਤੱਕ ਜੁਡੀਸ਼ਰੀ ਹਾਈਕੋਰਟ ਦੀ ਠੀਕ ਹੋਊਗੀ ਤਾਂ ਥੱਲੇ ਵਾਲੀਆਂ ਕੋਰਟਾਂ ਠੀਕ ਹੋ ਜਾਣਗੀਆਂ IPS ਅਫਸਰ ਠੀਕ ਹੋਣਗੇ ਤਾਂ PBS ਅਫਸਰ ਠੀਕ ਹੋ ਜਾਣਗੇ PBS ਹੋਣਗੇ ਤਾਂ ਪੁਲਿਸ ਠੀਕ ਹੋ ਜੂਗੀ ਇਲਾਜ ਉੱਪਰ ਕਰਨ ਦੀ ਲੋੜ ਹੈ ਜਿਹੜੀ ਦਵਾਈ ਹੈ ਉੱਪਰ ਦੇਣ ਦੀ ਲੋੜ ਹੈ ਬਿਮਾਰੀ ਉੱਪਰ ਹੈਗੀ ਹੈ ਥੱਲੇ ਨਹੀਂ ਹੈਗੀ ਤਾਂ ਇਹ ਦੋ ਨਾਮ ਜਿਹੜੇ ਹੈਗੇ ਆ ਯਾਦ ਕਰ ਲਏ ਜਾਣ ਜਿਹੜੀ ਕਾਰਵਾਈ ਸਾਡੇ 'ਤੇ ਬਣਦੀ ਹੈ ਹਾਈਕੋਰਟ ਨੇ ਕਰਨੀ ਕਰ ਲਵੇ ਜਿਹੜੀ NRI ਨੇ IA ਨੇ ਚੁਕਾ ਕੇ ਜਿਹੜੀ ਸਾਡੇ ਗੋਲੀ ਮਰਾਉਣੀ ਇਹ ਮਰਾ ਲਵੇ ਇਹ ਅੱਜ ਦੀ ਡੇਟ ਵਿੱਚ ਮੈਂ ਸੋਚਦਾ ਕਿ ਮੈਂ ਆਪਣੇ ਦਿਮਾਗ ਤੋਂ ਆਪਣੇ ਦੇ ਇੱਕ ਜ਼ਮੀਰ ਤੋਂ ਇੱਕ ਬੋਝ ਲਾਇਆ ਨਾਮ ਲੈ ਕੇ ਇਹ ਤਾਂ ਕਿ ਕੱਲ੍ਹ ਨੂੰ ਇਹ ਨਾ ਕਹਿਣ ਕਿ ਕੋਈ ਚੀਜ਼ਾਂ ਮੈਂ ਮੇਰੇ ਨਾਲ ਦਫਨ ਹੋ ਗਈਆਂ ਤਾਂ ਹੁਣ ਤੱਕ ਦਾ ਜੋ ਮੇਰਾ ਸਭ ਤੋਂ ਵੱਡਾ ਮੇਰੇ ਅੰਦਰ ਜਿਹੜਾ ਰਾਜ ਸੀਗਾ ਉਹ ਮੈਂ ਜ਼ਾਹਰ ਕੀਤਾ ਠੀਕ ਹੈ ਇਹ ਨਾਮ ਜਿਹੜੇ ਹੈਗੇ ਆ ਹੁਣ ਹਰ ਇੱਕ ਦੁਨੀਆ ਦੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਦੋਸ਼ੀ ਕੌਣ ਹੈ ਠੀਕ ਹੈ ਤੁਹਾਡੇ ਦੋਸ਼ੀ ਉਹ ਹੈ ਜਿਹੜੇ ਤੁਹਾਡੇ ਮਾਲਕ ਸੀ ਰੱਖ ਹੈ ਜਿਹਨਾਂ ਦੀ ਡਿਊਟੀ ਤੁਹਾਨੂੰ ਰਾਖੀ ਕਰਨਾ ਸੀ ਤੁਹਾਡੇ DGP ਰਹੇ ਹੈ ਠੀਕ ਹੈ ਅੱਜ ਵੀ ਇਹਨਾਂ ਦੀ ਚੇਨ ਦੇ ਵਿੱਚੋਂ ਮੈਂ ਇਲਜ਼ਾਮ ਨਹੀਂ ਲਾਊਂਗਾ ਜਿਹੜਾ DGP ਆਪਣਾ ਲੱਗਿਆ ਹੋਇਆ ਪਰ ਜੇ ਇਹ DGP ਵੀ ਠੀਕ ਕੰਮ ਕਰਦਾ ਹੁੰਦਾ ਤਾਂ ਇਹ ਰਿਪੋਰਟਾਂ ਨੂੰ ਜਾਂ ਇਸ 'ਤੇ ਐਕਸ਼ਨ ਕਰਨ ਦੀ ਕੀ ਦਿੱਕਤ ਹੈਗੀ ਹੈ ਹਰ ਚੀਜ਼ ਜਿਹੜੀ ਅਵੇਲੇਬਲ ਪਈ ਹੈ ਤੁਹਾਡੇ 'ਤੇ ਕਿਉਂਕਿ ਨਾਮ ਇਹਨਾਂ ਦੇ ਵੱਡੇ ਹੈ ਇਹ ਆਪਣੀ ਚੇਨ ਨੂੰ ਹੀ ਜਿਉਂਦਾ ਰੱਖਣਾ ਚਾਹੁੰਦੇ ਆ ਸਿਧਾਰਥ ਚੱਟੋਪਾਧਿਆ ਨੂੰ ਗੈਬ ਕਰ ਦਿੱਤਾ ਗਿਆ ਵਿੱਚੋਂ ਕਿਉਂਕਿ ਜੇ ਉਹ DGP ਲੱਗਦਾ ਤਾਂ ਇਹਨਾਂ ਨੂੰ ਉਜਾਗਰ ਕਰ ਦਿੰਦਾ ਦੂਜਾ ਨਾਮ ਹੁਣ ਹਰਪ੍ਰੀਤ ਸਿੰਘ ਸਿੱਧੂ ਦਾ ਹੈਗਾ ਉਹਨੂੰ ਵੀ DGP ਲੱਗਣ ਨਹੀਂ ਦੇਣਾ ਇਹਨਾਂ ਨੇ ਹੁਣ ਵੀ DGP ਦੀ ਪੈਨਲ ਵਿੱਚ ਉਹਦਾ ਨਾਮ ਗਿਆ ਸੀ ਗੌਰਵ ਯਾਦਵ ਲਾਇਆ ਗਿਆ ਠੀਕ ਕਿਉਂਕਿ ਗੌਰਵ ਯਾਦਵ ਚੇਨ ਦਾ ਹਿੱਸਾ ਉਹ ਤਾਂ ਉਹਨੇ ਤਾਂ ਲੁਕਾਉਣਾ ਸਾਰਾ ਕੁਛ DGP ਹੈ ਪੰਜਾਬ ਦਾ ਮੈਂ ਤਾਂ ਇਸ ਤੋਂ ਬਾਅਦ ਕੀ ਗੱਲ ਕਰ ਸਕਦਾ ਵੀ ਇਹ ਹਾਲਾਤ ਹੈ ਇਹ ਚੀਜ਼ਾਂ ਨੂੰ ਸਾਰਾ ਪ੍ਰੋਟੈਕਟ ਕਰਨ ਦੇ ਵਿੱਚ ਸਾਰੇ ਦੀ ਸਾਰੀ ਐਡਮਿਨਿਸਟ੍ਰੇਸ਼ਨ IAS ਅਫਸਰ ਹਰ ਚੀਜ਼ ਜਿਹੜੀ ਹੈਗੀ ਬੁਰੀ ਤਰੀਕੇ ਨਾਲ ਜੁਟੀ ਹੋਈ ਹੈ ਅਗਲਾ ਨਿਸ਼ਾਨਾ ਇਹ ਦੱਸ ਦਿੱਤਾ ਗਿਆ ਜੋ ਇਹ ਕਰਨਾ ਕਰਨਗੇ ਲੋਕਾਂ ਦੇ ਸਾਹਮਣੇ ਆਊਗਾ IAS ਅਫਸਰ ਜਿਹੜੀ ਆ ਬਿੱਲੀ ਅਤੇ ਬਾਂਦਰਾਂ ਦੀ ਗੱਲ ਕੀਤੀ ਛੋਟੇ ਭਰਾ ਨੇ ਬਾਂਦਰਾਂ ਦੀ ਵਾਰੀ ਆ ਹੁਣ ਜਿੰਨਾ ਚਿਰ ਬਾਂਦਰਾਂ ਨੂੰ ਅਸੀਂ ਧਿਆਨ ਨਹੀਂ ਕਰਾਂਗੇ ਇਹਨਾਂ ਦੇ ਕੁੰਡੇ ਇਹਨਾਂ ਦੇ ਸੰਗਲ ਨਹੀਂ ਪਾਵਾਂਗੇ ਸਾਡਾ ਭਰਾ ਉਹ ਭਲਾ ਨਹੀਂ ਹੈਗਾ ਅਗਲਾ ਟਾਰਗੇਟ ਨੀਲਮਾ ਨਾਮ ਆ ਚੁੱਕਿਆ IAS ਦਾ ਉਹਦੇ ਨਾਲ 3-4 ਨਾਮ ਹੋਰ ਨਾਮ ਲਏ ਇਹਨਾਂ ਨੇ ਉਹ ਸਾਰੇ ਦੇ ਸਾਰੇ ਅਗਲੀ ਸਾਡਾ ਸੰਘਰਸ਼ ਜਿਹੜਾ ਹੈਗਾ ਅਸੀਂ 18 ਮਾਰਚ ਜਿਹੜੀ ਉਹ ਡੇਟ ਦਿੱਤੀ ਸੀਗੀ ਪਹਿਲਾਂ ਜਿਹੜੀ ਇਸ ਅੱਜ ਦੇ ਡਿਸਕਲੋਜ਼ ਵਾਸਤੇ ਉਹ ਅਸੀਂ ਸੰਭਾਲ ਕੇ ਰੱਖੀ ਹੋਈ ਹੈ ਉਹਦੇ ਅਸੀਂ ਜਿਹੜਾ ਇਹ ਜਿਹੜਾ ਅਗਲੀ ਰੂਪ ਰੇਖਾ ਅਫਸਰਾਂ ਦੇ ਖਿਲਾਫ IAS ਦੇ ਉਹਦੇ 'ਤੇ ਗੱਲਬਾਤ ਕਰਾਂਗੇ ਵੀ ਅਗਲਾ ਕੀ ਏਜੰਡਾ ਹੋਣਾ ਚਾਹੀਦਾ ਕਿਵੇਂ ਉਹਨਾਂ ਲੋਕਾਂ ਨੂੰ ਫੜ ਕੇ ਕਾਨੂੰਨ ਦੇ ਦਾਇਰੇ ਵਿੱਚ ਲਿਆਂਦਾ ਜਾਣਾ ਚਾਹੀਦਾ ਜਦੋਂ IAS ਅਫਸਰ ਜੇਲ੍ਹ ਵਿੱਚ ਜਾਣ ਲੱਗ ਪਏ ਉਦੋਂ ਇਸ ਸਟੇਟ ਦਾ ਕੁਛ ਨਾ ਕੁਛ ਹੋ ਸਕਦਾ ਅਦਰਵਾਈਜ਼ ਇੱਥੇ ਕੁਛ ਵੀ ਨਹੀਂ ਹੈਗਾ ਬਾਕੀ ਸਾਰੇ ਜਿਹੜੇ ਇਹ ਗੇਮਾਂ ਖੇਡਦੇ ਆਪਸ ਦੇ ਵਿੱਚ ਦੋ ਪੁਰਾਣੇ ਅਤੇ ਤੀਜੇ ਇਹ ਨਵੇਂ ਇਹ ਖੇਡਾਂ ਸਾਡਾ ਕੋਈ ਭਲਾ ਨਹੀਂ ਕਰਦੀਆਂ ਇਹਨਾਂ ਨੇ ਇਹੋ ਜਿਹਾ ਕੁਛ ਹੀ ਕਰਦਾ ਰਹਿਣਾ ਜਦੋਂ ਇਹ ਪੋਲੀਟੀਸ਼ਨ ਕੁਰਸੀਆਂ 'ਤੇ ਬਹਿ ਜਾਂਦੇ ਆ ਉਦੋਂ ਇਹ ਡਿਫਰੈਂਟ ਲੋਕ ਹੋ ਜਾਂਦੇ ਆ ਪਰ ਜਿਹੜੇ ਅਸਲੀ ਜਿਹੜੇ ਦੋਸ਼ੀ ਹੈਗੇ ਆ ਉਹ ਹੈਗੇ ਆ IAS ਅਫਸਰ ਉਹਦੇ ਵਿੱਚ ਹੀ ਜਿਹੜੇ ਹੈਗੀ ਇੱਕ ਪੋਲੀਟੀਸ਼ਨ ਆ ਜਾਂਦਾ ਉਹਦੇ ਵਿੱਚ ਹੀ ਮਿਡ
कुछ जज नोट कर लैन ये करैक्टर के भी डाउन लोग ने, बेईमान तो हैगी है, करप्शन तो हैगी है, इन्हों के यह जे भी साढ़े को इनफॉर्मेशन आ रही हैं कि एक करैक्टर के भी बहुत थले ने। और मैं वार्निंग करना अपनी पीढ़ी थले सोटा मार लैन हाई कोर्ट के कुछ जज कित सू उमें धरना ना लाना पवे जिमें बैंसा के खिलाफ असी ला के बलात्कार के केसा के बहस अंदर किए थे। हाई कोर्ट का कोई ना कोई जज भी इस केस अंदर जा सकता है। अज तो अपने अपनी करतूतों पर निगाह मार लैन। बहुत इनफॉर्मेशन साढ़े को आ रही है। साडा निशाना पहला आई एस अफसर है, पर जे किसी ने धक्के फस के माई लाड़ ने अंदर होना होया भी स्वागत है। तो अपने आप का ध्यान कर लैन। बहुत बहुत धन्यवाद। सबसक्राइब टू वन इंडिया चैनल एंड नेवर मिस एन अपडेट।